हाँ जी, वाहिगुरु जी का खालसा, वाहिगुरु जी की फतेह। आपां गल करनी आ जिहड़ा मुद्दा पंजाब दे अंदर काफ़ी भखिया होया, क्योंकि साढ़े लोग जिहड़े साढ़े नहीं कहूँगा मैं अपने आप नूं, ये वो लोग ने जिहड़े पंजाब दर्दी खवाउंदे ने, पर हमेशा भुगत दे पंजाब दे खिलाफ ही ने। जदों भी कोई पंजाब पक्षी गल उठती आ जां पंजाब दे पक्ष की गल जां पंजाब दे हक की गल करन कोई भी इंसान पंजाब दे अंदरों उठता है तां इह नाल दी नाल खुंभां वांग खड़े हो जांदे आ, उन्हां बंदियां दा विरोध करना शुरू करदे आ। ते पंजाब दे मुद्दियां नूं लै के इह होर ही कहानी नूं घुमण घेरी च पा दिंदे आ। सो विवाद उठिया होया भईए भजाओ ते पंजाब बचाओ। बहुते बंदिया ने बड़ा इहदा कि जी भईए क्यों भजाउणे आ जी, भईआं मेरा काम किवें चलूगा जी, भईआं दा की नुकसान आ जी। कई विद्वान ये पता नहीं तर्क कित्थों कढ के लियाए आ कि जी अपने लोग भी बाहर जांदे आ जी। हुण मैं तुहानूं दसदा कि भईआं ने पंजाब अंदर नुकसान की किया, ध्यान नाल सुणो, नुकसान की किया भईआं ने पंजाब अंदर। फिर वह भी तुहानूं मैं दसूंगा भी साडे बंदे बाहर जाके उधरले मुल्कां च उन्हां लोकां दा की नुकसान कर रहे आ जां नहीं कर रहे। सब तो पहला मैं गल करदा जदों दे भईए आए आ, मैं पहला भी यह गल कही है कि साडे लोकां दा रुजगार आ जिहड़ा उह खोह लिया गया। हुण इहदे बंदे बड़े इस गल दी किंतु परंतु करदे आ कि यार साडे बंदे कम नहीं करदे, साडे बंदे समय ते आउंदे नहीं, पूरा काम नहीं करदे, तां करके भईआं नूं तरजीह देती। हुण मैं तुहानूं दस्सदा जां जिहड़ी काम वाली गल है, असीं पिछले दिनां दे अंदर थर्मल आ बनाउण लई उत्थे गए, चार एम टैक कीते मुंडे कढ के उत्थों दी इक प्राइवेट कंपनी है उहदे ठेकेदार, उहदे प्रबंधक, उहदे मालक भी बाहरले आ, होर सूबिआं दे आ, उन्हां ने साडे मुंडे कढे, चार एम टैक कीते होए मुंडे ते बाहरले भईए जिहनूं आपां कह दिंदे आ प्रवासी बंदे, उहनां नूं रख लिया गया। इस तों इलावा रामा रिफाइनरी दे विच तुसीं जाके देखोगे, उत्थे सानूं ऐ नज़र ही नहीं आउंदा जाके भी इत्थे आपां पंजाब च आ गए हुंदे आ, ऐ लगदा यार किसे होर सूबे च फिरदे आ। टोल प्लाजिआं दे उत्ते जिहड़े जिहड़ियां कंपनियां टोल प्लाजिआं दे उत्ते कम कर रहीआं ने, उह सारीआं बाहरले सूबिआं दीआं, वो साढ़े बंदियां नूं साढ़े मुंडियां नूं उत्थे जिहड़े बेरोजगार मुंडे लगे हुए ने, कुड़ियां लगियां होईआं ने, उन्हां नूं हटा के उत्थे भईआं नूं ला रहे ने। भट्ठिआं दे उत्ते साढ़े बंदियां नूं कढ के जिहड़े भट्ठिआं दे मालक आ उह भईआं नूं रख रहे ने। इस तों इलावा जिन्ने भी होर कारखाने ने, फैक्टरियां ने, उन्हां दे विच भईआं नूं रख्या जा रहा, साढ़े बंदियां नूं कढ़िया जा रहा। हुण मैनूं इह दसो, पंजाब दी धरती जे कोई फैक्टरी लगी, कारखाना लग्या, धरती जमीन किहदी रुकी? पंजाब दी आबो हवा, पानी, धरती जहरीली कित्थों दी होई? पंजाब दी। ते नौकरियां साड्यां नूं कढ के बाहरलिआं नूं, इही हाल पिछे रौला पिया ट्राइडेंट फैक्टरी धौले, साढ़े जिहड़े नौजवान मुंडे कुड़ियां हटाए गए, बाहरले रखे गए। हुण ये धक्का नहीं तां होर की आ। हुण ये दूजी गल आ जांदी आ, पिछले साल की गल है, एस एस पी हुंदा सीगा इत्थे अपने हुंदे सी बठिंडे अजय मरूजा, रामा रिफाइनरी दे विच पुलिस दीआं गड्डियां फूकतीआं सी भईआं ने, सरकार ने गल विच ही दब दी, पुलिस दीआं गड्डियां फूकीआं होण, इत्थे कोई माड़ा मोटा भाने वर्गा पुलिस नूं असी उस गल नाल सहमत नहीं। हालांकि मैं पहला भी गल कही है, बोलिया उहदे चाके एस सी एक्ट लाता ते चाके जेल सिड़ता, ते दूजे पासे आपां देखिया कि इह पड़ताल करा सकदे, सरकार इस गल की जांच करा सकदे। पिछले साल की गल है, कांग्रेस सरकार वेले की गल है कि रामा रिफाइनरी दे विच पुलिस दीआं गड्डियां फूकतीआं सीआं भईआं ने जिहड़े अंदर काम करदे आ, पर सरकार ने गल क्यों दबी, क्यों नहीं कोई कार्रवाई हुई, क्यों नहीं किसे परचा दर्ज होया?
ਇੱਥੇ ਸ਼ਰੇਆਮ ਵੀ ਇਹ ਆ ਕੇ ਪੰਜ ਪੰਜ ਸਾਲ ਦੀਆਂ ਕੁੜੀਆਂ ਨਾਲ ਬਲਾਤਕਾਰ ਕਰਦੇ ਆ, ਬਲਾਤਕਾਰ ਕਰਨ ਤੋਂ ਬਾਅਦ ਉਹਨਾਂ ਨੂੰ ਮਾਰ ਦਿੰਦੇ ਆ। ਲੁਧਿਆਣੇ ਦੇ ਅੰਦਰ ਹੋਲੀ ਵਾਲੇ ਦਿਨ ਸ਼ਰੇਆਮ ਆਪਣੇ ਬੰਦੇ ਭਈਆਂ ਨੇ ਕੁੱਟੇ, ਸਾਡੀਆਂ ਪੱਗਾਂ ਲਾਹੀ ਜਾਂਦੇ ਆ। ਰਾਤ ਦੀ ਘਟਨਾ ਹੈ ਰਾਮਪੁਰੇ ਦੀ, ਰਾਮਪੁਰੇ ਫੂਲ ਦੀ ਰਾਤ ਦੀ ਘਟਨਾ। 9:30 ਵਜੇ ਦਾ ਟਾਈਮ ਸੀਗਾ, ਮੁੰਡਾ ਟੈਂਪੂ ਵਾਲਾ ਟੈਂਪੂ ਖੜਾ ਕੇ ਵਿਚਾਰਾ ਆਉਂਦਾ ਸੀ, ਕੋਲੇ ਨੂੰ ਝੋਲਾ ਸੀਗਾ ਕਨੈਕਟਰ ਹੁੰਦਾ, ਉਹ 'ਚ ਪੈਸੇ ਸੀਗੇ 10,000 ਰੁਪਏ, ਨਾਲੇ ਉਹ ਕੁੱਟਿਆ ਯੂਨੀਅਨ ਦੇ ਕੋਲ, ਇਹਨਾਂ 10,000 ਰੁਪਇਆ ਕੱਢ ਲਿਆ ਭਈਆਂ ਨੇ। ਕੱਲ੍ਹ ਦੀ ਦਰਖਾਸਤ ਲਿਖਾਈ, ਉਹਦੇ ਕੋਈ ਕਾਰਵਾਈ ਨਹੀਂ ਹੋ ਰਹੀ। ਹੁਣ ਇਹ ਜਿਹੜੀਆਂ ਗੱਲਾਂ, ਜਿਹੜੇ ਲੋਕ ਤੁਸੀਂ ਇਹ ਦੇਖੋ, ਜਦੋਂ ਵੀ ਕੋਈ ਬੰਦਾ ਇੱਥੇ ਪੰਜਾਬ ਦੇ ਹੱਕ ਦੀ ਗੱਲ ਕਰਨ ਕਿਤੋਂ ਹੀ ਆਉਂਦਾ, ਜਾਂ ਕੋਈ ਬੰਦਾ ਉੱਠਦਾ, ਇਹ ਬੰਦੇ ਨਾਲ ਦੀ ਨਾਲ ਉਹਨਾਂ ਬੰਦਿਆਂ ਦੇ ਖਿਲਾਫ਼ ਬੋਲਦੇ ਆ। ਅੱਜ ਉਹੀ ਬੰਦੇ ਭਈਆਂ ਦੇ ਹੱਕ 'ਚ ਖੜ ਗਏ ਕਿ ਸਾਡਾ ਜੀ ਇੱਥੇ ਬਾਹਰ, ਤੁਸੀਂ ਬਾਹਰ ਜਾ ਕੇ ਤੁਸੀਂ ਤੁਹਾਨੂੰ ਵੀ ਉਹ ਕੱਢਣਗੇ। ਅਗਲੀ ਗੱਲ ਜਿਹੜੀ ਭਈਆਂ ਦੇ ਆਉਣ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ। ਪੰਜਾਬ ਇੱਕ ਮਹਾਨ ਸੱਭਿਅਤਾ ਦਾ ਨਾਂ ਹੈ, ਪੰਜਾਬ ਇਹ ਨਹੀਂ ਵੀ ਖਿੱਤੇ ਦਾ ਨਾਂ ਹੈ, ਇੱਕ ਧਰਤੀ ਦਾ ਨਾਂ ਹੈ, ਇੱਕ ਮਹਾਨ ਵਿਰਾਸਤ ਦਾ ਨਾਂ ਹੈ, ਜਿਹੜੀ ਸਦੀਆਂ ਦੇ ਵਿੱਚ ਇੱਥੇ ਮਣਾ ਮੂਹੀ ਖੂਨ ਡੁੱਲਣ ਤੋਂ ਬਾਅਦ, ਹਜ਼ਾਰਾਂ ਸਿਰ ਲੱਗਣ ਤੋਂ ਬਾਅਦ, ਕੁਰਬਾਨੀਆਂ ਹੋਣ ਤੋਂ ਬਾਅਦ ਇਹ ਸੱਭਿਅਤਾ ਵਿਰਾਸਤ ਹੋਂਦ ਚਾਹੀ ਸਾਡੇ ਪੁਰਖਿਆਂ ਨੇ ਬੜੀ ਲੰਮੀ ਘਾਲਣਾ ਘਾਲੀ ਆ, ਇਹਦੀ ਖਾਤਰ ਬੜੀਆਂ ਕੁਰਬਾਨੀਆਂ ਕੀਤੀਆਂ ਨੇ, ਬੜੀਆਂ ਸ਼ਹੀਦੀਆਂ ਦਿੱਤੀਆਂ ਨੇ, ਤਾਂ ਪੰਜਾਬ ਸੱਭਿਅਤਾ ਬਣੀ ਹੈ, ਤਾਂ ਪੰਜਾਬ ਦੀ ਹੋਂਦ ਜਿਹੜੀ ਉਹ ਕਾਇਮ ਹੋਈ ਹੈ। ਜਿਹੜੇ ਭਈਏ ਆਉਣ ਨਾਲ ਸਾਡੀ ਡੈਮੋਗ੍ਰਾਫੀ ਬਦਲ ਰਹੀ ਹੈ, ਇੱਥੋਂ ਦੀ ਭੂਗੋਲਿਕ ਸਥਿਤੀ ਬਦਲ ਰਹੀ ਆ, ਸਾਡਾ ਸੱਭਿਆਚਾਰ 'ਚ ਬਹੁਤ ਵੱਡਾ ਵਿਗਾੜ ਪੈ ਰਿਹਾ, ਸਾਡੀ ਮਾਂ ਬੋਲੀ ਦੇ ਉੱਤੇ ਖਤਰਾ ਇਹਨਾਂ ਭਈਆਂ ਦੇ ਕਰਕੇ ਆ, ਸਾਡੇ ਜਿੱਦਾਂ ਰੋਹ ਰੀਤੀ ਰਿਵਾਜ਼ ਨੇ ਉਹਨਾਂ ਦਾ ਜਿਹੜਾ ਵੱਡਾ ਖਤਮ ਹੋਣ ਦਾ ਜਿਹੜਾ ਖਾਸਾ ਖੜਾ ਹੋਗਾ ਭਈਆਂ ਕਰਕੇ ਆ। ਆ ਜਿਹੜਾ ਸਪਰਮ ਅਸੀਂ ਧੜਾਉਣ ਲੱਗ ਗਏ, ਅਸੀਂ ਟੀਕੇ ਨਾਲ ਜਵਾਕ ਲੈਣ ਲੱਗ ਗਏ, ਇਹ ਨਸਲਕੁਸ਼ੀ ਜਿਹੜੀ ਹੋ ਰਹੀ ਆ, ਇਹ ਸਾਰਾ ਬੀਜ ਜਿਹਨਾਂ ਭਈਆਂ ਦਾ ਵਰਤਿਆ ਜਾਂਦਾ, ਇੱਕ ਬਹੁਤ ਗੁੱਝੇ ਹਮਲਾ ਕਹਿ ਲਗੇ, ਇੱਕ ਸਾਜਿਸ਼ ਕਹਿ ਲਗੇ, ਜਿਹੜੀ ਸਾਨੂੰ ਪਤਾ ਨਹੀਂ ਲੱਗ ਰਹੀ ਕਿ ਕਿਵੇਂ ਸਾਡਾ DNA ਬਦਲ ਕੇ, ਸਾਡਾ ਖੂਨ ਬਦਲ ਕੇ ਸਾਡੇ ਸਾਡੀ ਨਸਲਕੁਸ਼ੀ ਕੀਤੀ ਜਾ ਰਹੀ ਆ। ਜਿਹੜੇ ਨੁਕਸਾਨ ਤੁਹਾਨੂੰ ਮੈਂ ਭਈਆਂ ਦੇ ਗਿਣਾ ਰਿਹਾ, ਜਿਹੜੇ ਇਹਨਾਂ ਦੇ ਹਮਾਇਤੀ ਬਣੇ ਬੈਠੇ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕੀ ਸਾਡੇ ਬੰਦੇ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਜਾਂਦੇ ਆ, ਕੀ ਉੱਥੋਂ ਦੀ ਡੈਮੋਗ੍ਰਾਫੀ ਬਦਲ ਰਹੇ ਆ, ਕੀ ਉੱਥੋਂ ਦੀ ਬੋਲੀ 'ਚ ਵਿਗਾੜ ਪਾ ਰਹੇ ਆ, ਕੀ ਉੱਥੋਂ ਦੇ ਸੱਭਿਆਚਾਰ ਨੂੰ ਵਿਗਾੜ ਰਹੇ ਨੇ, ਜਾਂ ਉੱਥੋਂ ਦੀਆਂ 5-5 ਸਾਲ ਦੀਆਂ ਬੱਚੀਆਂ ਨਾਲ ਬਲਾਤਕਾਰ ਕਰ ਰਹੇ ਆ, ਜਾਂ ਉੱਥੋਂ ਦੇ ਲੋਕਾਂ ਦੇ ਹੱਕਾਂ ਦੇ ਕਾਬਜ਼ ਹੋ ਰਹੇ ਆ, ਜਾਂ ਇਹ ਆ ਵੀ ਭਾਈ ਉੱਥੋਂ ਦੇ ਲੋਕਾਂ ਨੂੰ ਕੱਢਤਾ ਅਤੇ ਆਪਣਿਆਂ ਨੂੰ ਮੌਕਾ ਦੇਤਾ, ਇਹ ਤਾਂ ਨਹੀਂ ਹੋ ਰਿਹਾ। ਪਰ ਇੱਥੇ ਸਾਰੇ ਠੇਕੇਦਾਰ ਵੀ, ਪ੍ਰਬੰਧਕ ਵੀ, ਉਹ ਸਾਰੇ ਭਈਏ ਨੇ, ਬਾਹਰਲੀਆਂ ਕੰਪਨੀਆਂ ਦੇ ਕਬਜ਼ੇ ਨੇ ਇੱਥੇ, ਕੁੱਲ ਚੀਜ਼ 'ਤੇ, ਟੋਲਾਂ 'ਤੇ, ਭੱਠਿਆਂ 'ਤੇ, ਫੈਕਟਰੀਆਂ 'ਚ, ਉਹ ਸਾਰੇ ਸਾਡੇ ਬੰਦਿਆਂ ਨੂੰ ਕੱਢੀ ਜਾਂਦੇ ਅਤੇ ਭਈਆਂ ਦਾ ਇੱਥੇ ਕਬਜ਼ਾ ਕਰਾਈ ਜਾਂਦੇ। ਇਹ ਨੁਕਸਾਨ ਆ ਭਈਆਂ ਦਾ। ਫਿਰ ਵੀ ਭਾਈ ਜੇ ਕਿਸੇ ਨੂੰ ਇੰਨਾ ਭਈਆਂ ਨਾਲ ਦਰਦ ਹੈ, ਜ਼ਿਆਦਾ ਕਿਸੇ ਨੂੰ ਚੰਗੇ ਲੱਗਦਾ ਤਾਂ ਆਪਣੇ ਘਰੇ ਰੱਖ ਲਓ, ਲਿਜਾ ਕੇ ਬਹੀਏ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਇਹ ਪੰਜਾਬ ਦੀ, ਮੈਂ ਫਿਰ ਕਹਿਣਾ, ਅਸੀਂ ਪੰਜਾਬ ਦੀ ਜਿਹੜੀ ਵਿਰਾਸਤ ਹੈ ਇਹਨੂੰ ਕਿਸੇ ਵੀ ਰੂਪ ਦੇ ਵਿੱਚ ਵਿਗੜਨ ਨਹੀਂ ਦੇਵਾਂਗੇ। ਇਸ ਪੰਜਾਬ ਨੂੰ ਬਚਾਉਣ ਲਈ ਅਸੀਂ ਹਜ਼ਾਰਾਂ ਸਾਲ ਤੋਂ ਲੜਦੇ ਆਏ ਹਾਂ। ਇਹਨਾਂ ਲੋਕਾਂ ਦਾ ਨਖੇੜਾ ਕਰੋ, ਪੰਜਾਬ ਦੇ ਲੋਕ ਇਹ ਉਹੀ ਲੋਕ ਨੇ, ਜਦੋਂ ਕਿ ਪੰਜਾਬ ਦੇ ਹੱਕਾਂ ਦੀ ਗੱਲ ਕਰੂ, ਸਾਡੇ ਸੱਭਿਆਚਾਰ ਨੂੰ, ਬੋਲੀ ਨੂੰ ਬਚਾਉਣ ਦੀ ਗੱਲ ਕਰੂ, ਸਾਡੀ ਜਵਾਨੀ ਨੂੰ ਚਿੱਟੇ ਤੋਂ ਬਚਾਉਂਦੇ, ਅੰਮ੍ਰਿਤਪਾਲ ਆਏ ਸੀ, ਜਵਾਨੀ ਨੂੰ ਚਿੱਟੇ ਤੋਂ ਬਚਾਉਣ ਦੀ ਗੱਲ ਕਰਦਾ ਸੀ, ਨਸ਼ਾ ਰਹਿਤ ਕਰਨ ਦੀ ਗੱਲ ਕਰਦਾ ਸੀ, ਅੰਮ੍ਰਿਤ ਸੰਚਾਰ ਕਰਾ ਰਿਹਾ ਸੀ ਨੌਜਵਾਨਾਂ ਦਾ, ਗੁਰਬਾਣੀ ਨਾਲ, ਸਿੱਖੀ ਨਾਲ, ਇਤਿਹਾਸ ਨਾਲ ਜੋੜ ਰਿਹਾ ਸੀ। ਆ ਉਹੀ ਇਹ ਲੋਕ ਸੀ ਜਿਹੜੇ ਉਹਦੇ ਖਿਲਾਫ ਲਗਾਤਾਰ ਇਹਨਾਂ ਨੇ ਲਗਾਤਾਰ ਪ੍ਰਾਪੇਗੰਡਾ ਕੀਤਾ 6 ਮਹੀਨੇ, ਇਕੱਲਾ ਫੇਸਬੁੱਕਾਂ 'ਤੇ ਬੈਠ ਕੇ, ਮੈਦਾਨ 'ਚ ਨਹੀਂ ਆਉਣਾ ਇਹਨਾਂ ਨੇ। ਆਓ ਅੰਮ੍ਰਿਤਪਾਲ ਤਾਂ ਉਹ ਬੈਠਾ ਡਿਬਰੂਗੜ੍ਹ ਸਿੱਟਤਾ, ਸਟਾਦਾ ਤੁਸੀਂ ਚੱਕ ਕੇ, ਇਹ ਐਂ ਕਰ ਦੂ, ਐਂ ਕਰਾ ਦੂ, ਉਹ ਕਰਾ ਦੂ, ਆਹ ਮਰਵਾ ਦੂ, ਹੁਣ ਕਿਹੜੀਆਂ ਖੁੱਡਾਂ 'ਚ ਵੜ ਗਏ। ਇਹ ਉਹੀ ਲੋਕ ਨੇ ਅੱਜ ਵੀ ਖੜ੍ਹੇ ਜਿਹੜੇ ਭਈਆਂ ਦੇ ਹੱਕ 'ਚ ਖੜ੍ਹਦੇ। ਹਮੇਸ਼ਾ ਤੁਸੀਂ ਦੇਖਿਆ ਕਰੋ, ਜਦੋਂ ਵੀ ਕੋਈ ਪੰਜਾਬ ਪੱਖੀ ਗੱਲ ਹੁੰਦੀ ਆ, ਕੋਈ ਬੰਦਾ ਪੰਜਾਬ ਦੇ ਪੱਖ ਦੀ ਗੱਲ ਕਰਦਾ, ਇਹ ਬੰਦੇ ਹਮੇਸ਼ਾ ਉਹਦੇ ਖਿਲਾਫ਼ ਖੜ੍ਹੇ ਹੁੰਦੇ ਆ। ਇਹ ਦਰਅਸਲ ਇਹ ਬੰਦੇ ਸਰਕਾਰਾਂ ਦੇ, ਬੰਦੇ ਏਜੰਸੀਆਂ ਦੇ, ਬੰਦੇ ਸਟੇਟ ਦੇ ਹਾਇਰ ਕੀਤੇ ਹੋਏ ਬੰਦੇ ਨੇ। ਇਹਨਾਂ ਦਾ ਖਾਸ ਧਿਆਨ ਰੱਖਿਆ ਕਰੋ, ਜਿਹੜੇ ਬੰਦੇ ਪੰਜਾਬ ਦੇ ਪੱਖ ਦੀ, ਸਾਡੇ ਲੋਕਾਂ ਨੂੰ ਇੱਕ ਚੈਨਲ ਵਾਲਾ, ਉਹਦਾ ਵੀ ਧਿਆਨ ਮਾਰਿਆ ਕਰੋ। ਬੜੇ ਚਿਰ ਤੋਂ ਮੈਂ ਉਹਨੂੰ ਦੇਖ ਰਿਹਾ, ਉਹ ਲੈ ਕੇ ਭੂਕਣਾ ਜਿਹਾ ਵਗ ਜਾਂਦਾ ਆਪਣਾ ਮੈਕ ਜਿਹਾ, ਜਿੱਥੇ ਚਾਰ ਕੁ ਬੰਦੇ ਆਪਣੇ ਪੱਖੀ ਸੱਥ 'ਚ ਬਿਠਾ ਲੈਂਦਾ ਅਤੇ ਉਹਨਾਂ ਨੂੰ ਪੁੱਛਣ ਲੱਗ ਜਾਂਦਾ। ਉਹ ਪਤਾ ਕੀ ਕਹਿ ਰਿਹਾ, ਅੱਜ ਚੱਲ ਰਿਹਾ ਉਹਦਾ, ਉਹ ਬਜ਼ੁਰਗਾਂ ਨੂੰ ਬੁਲਾ ਰਿਹਾ ਸੱਥ 'ਚ ਬੈਠਿਆਂ ਨੂੰ, ਸਾਡਾ ਝੋਨਾ ਕਿਵੇਂ ਲੱਗੂਗਾ ਜੀ, ਸਾਡਾ ਕੰਮ ਕਿਵੇਂ ਹੋਊ, ਜਿਹੜਾ ਕਹਿੰਦਾ ਸਾਡਾ ਕੰਮ ਨਹੀਂ ਹੋਣਾ ਭਈਆਂ ਤੋਂ ਬਿਨਾਂ। ਕੰਨ ਖੋਲ ਕੇ ਸਾਨੂੰ ਤੁਹਾਨੂੰ ਦੱਸਣਾ ਚਾਹੁੰਦਾ
करोने वेले एक भैया नहीं सी एक भैया भी तो उस ना कहने लग गया ना समय तो लग्या लेट नहीं होया 300 करोड़ रुपया पंजाब दा पंजाब च रह गया पंजाब दे मजदूरां कोल रहा पैसा जिहड़े कहने काम नहीं होना बंगा तो बड़ा पहला असीं काम किवें करदे सी ये भी जान के चलाया हुआ परापे गंडा है कि भंगा तो बिना काम नहीं होना जी। सो इस करके भरावो अपील करता जेड़े सच्चे दर्दी है पंजाब के अपने बंदियां काम दो झोना भी अपने बंदियां तो लवाओ लाउणगे लवा शर्त करदा जेड़े कहिंदे काम भंगा तो बिना होना नहीं तुसीं लवा के देखो एक पिंड दो पिंड दस पिंड गल का टैस्ट कर लैण आपां देख लांगे लगदा कि नहीं लगता झोना। कोई भी समान खरीदना अपने बंदियां तो खरीदो पंजाबियां तो खरीदो ये मुहिम चलानी पैनी है। मुहिम कर्नाटका ने तमिलनाडु ने चलाई है केरला ने चलाई है महाराष्ट्र ने चलाई है उन्होंने भी पता ही जो ये उधर गए है बिहार वाले यूपी वाले उठ के उन्होंने भी बहुत वड्डी सभ्यता खतरा खड़ा हो गया जी तक उन्होंने भजाए उतों ये पर साडे जिहड़े गदार ने जिहड़े पंजाब का कदे चंगा सोच ही नहीं सकते पंजाब का खांदे है पंजाब रहिंदे है उहो जिहा वोटां खातर मैं तुहानूं वीडियो दिखाउणा है उहो जिहा वोटां खातर आ देखो आ नवीं नवीं खाखी निकर पाई है इहदा भी सुण लिओ ਇਹ ਹੁਣ ਭਾਈ ਖਾਖੀ ਨਹੀਂ ਕਰਪਾਈ ਹੈ ਇਹਨੇ ਫਿਰ ਭੁਗਤਣਾ ਹੀ ਆ ਹੱਕ ਚ ਉਹਨਾਂ ਦੇ ਇਹ ਲੁਧਿਆਣੇ ਦੀ ਗੱਲ ਹੈ ਜਿਹੜੇ ਸ਼ਰੇ ਆਮ ਉਹ ਕਹਿੰਦੇ ਆ ਕੁੱਟਦੇ ਆ ਗੁੰਡਾਗਰਦੀ ਕਰਦੇ ਆ ਇਹ ਯਾਦ ਰੱਖਿਓ ਇਹੋ ਜਿਹੇ ਬੰਦਿਆਂ ਦੀ ਬਦੌਲਤ ਇਹਨਾਂ ਨੇ ਵੋਟਾਂ ਦੀ ਖਾਤਰ ਇਹਨਾਂ ਨੇ ਪੰਜਾਬ ਦਾ ਨਹੀਂ ਕਦੇ ਸੋਚਣਾ ਇਹਨਾਂ ਨੇ ਵੋਟਾਂ ਦਾ ਸੋਚਣਾ ਵੀ ਭੰਗਾਂ ਦੀਆਂ ਵੋਟਾਂ ਮਿਲਣੀਆਂ ਭੰਗਾਂ ਦੇ ਹੱਕ 'ਚ ਖੜਨਗੇ ਪੰਜਾਬ ਦੇ ਹੱਕ 'ਚ ਨਹੀਂ ਖੜਦੇ ਗੱਲ ਯਾਦ ਰੱਖਿਓ ਜਿਹਦੀ ਬਦੌਲਤ ਪੰਜਾਬ ਇੱਡਾ ਵੱਡਾ ਨੁਕਸਾਨ ਜਿਹੜਾ ਕਰਾ ਸਾਡਾ ਹੋ ਰਿਹਾ ਬਹੁਤ ਵੱਡਾ ਸਾਡੀ ਸੱਭਿਅਤਾ ਦਾ ਉਜਾੜਾ ਹੋ ਰਿਹਾ ਇਹਨਾਂ ਇਹੋ ਜਿਹੇ ਲੋਕਾਂ ਦੀ ਬਦੌਲਤ ਆ ਸਿਰਾਂ 'ਚ ਪੱਗ ਸਿਰਾਂ ਜਿਹੜੇ ਹੈਗੇ ਪੱਗਾਂ 'ਚ ਫਸਾਏ ਹੋਏ ਹੈ ਦਾੜੇ ਰੱਖੇ ਹੋਏ ਹੈ ਅਤੇ ਉਲਟਦੇ ਹੋਏ ਹਮੇਸ਼ਾ ਭੁਗਤਦੇ ਹਮੇਸ਼ਾ ਪੰਜਾਬ ਦੇ ਉਲਟੀ ਹੈ ਅਤੇ ਦੂਜੀ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਆ ਵੈਸੇ ਮੈਂ ਬੋਲਣਾ ਨਹੀਂ ਚਾਹੁੰਦਾ ਸੀ ਇਸ ਮਸਲੇ ਦੇ ਉੱਤੇ ਕਿਉਂਕਿ ਮੈਂ ਬਹੁਤਾ ਕਿਸੇ ਨੂੰ ਜਵਾਬ ਨਹੀਂ ਦਿੰਦਾ ਹੁੰਦਾ ਨਾ ਮੇਰੇ ਕੋਲ ਭਰਾਵੋ ਸਮਾਂ ਹੈ ਨਾ ਮੈਂ ਇਹੋ ਜਿਹੇ ਵਿਵਾਦ 'ਚ ਪੈਣਾ ਹੁੰਦਾ ਕਿ ਕੋਈ ਵੀਡੀਓ ਖੇਡੀ ਜਾਓ ਕੋਈ ਕਿਸੇ ਨੇ ਬੋਲਤਾ ਉਹਨੇ ਬੋਲਤਾ ਆਪਾਂ ਬੋਲਤਾ ਮੈਂ ਉਹਨਾਂ ਗੱਲਾਂ 'ਚ ਬਾਹਲਾ ਵਿਸ਼ਵਾਸ ਨਹੀਂ ਕਰਦਾ ਮੈਂ ਤਾਂ ਧਰਤੀ ਦੇ ਉੱਤੇ ਕੰਮ ਕਰਨ ਵਾਲਾ ਇਨਸਾਨ ਹੈ ਅਤੇ ਹਮੇਸ਼ਾ ਤੁਹਾਨੂੰ ਚੰਗੀ ਗੱਲ ਹੀ ਮੈਂ ਨਾ ਹੱਦ ਤੱਕ ਦੇ ਖਿਲਾਫ਼ ਬੋਲਿਆ ਪਰ ਤੁਹਾਨੂੰ ਇੱਕ ਮੈਂ ਏਜੰਡਾ ਜ਼ਰੂਰ ਹੁਣ ਦੱਸਣਾ ਚਾਹੁੰਦਾ ਕਿ ਏਜੰਡਾ ਕੀ ਚੱਲ ਰਿਹਾ ਇਹ ਸਰਕਾਰ ਦਾ ਏਜੰਡਾ ਕੀ ਹੈ ਸਰਕਾਰ ਦਾ ਏਜੰਡਾ ਜਿਹੜਾ ਸਾਰਾ ਜ਼ੋਰ ਲੱਗਿਆ ਹੋਇਆ ਸਰਕਾਰ ਦਾ ਕਿ ਕਿਸੇ ਵੀ ਤਰੀਕੇ ਨਾਲ ਸਿੱਧੂ ਮੂਸੇ ਵਾਲੇ ਨੂੰ ਗੈਂਗ ਬਾਰ ਦੇ ਵਿੱਚ ਮਰਿਆ ਹੋਇਆ ਸਾਬਤ ਕਰਨਾ ਉਹਨੂੰ ਗੈਂਗਸਟਰ ਸਾਬਤ ਕਰਨ 'ਤੇ ਸਰਕਾਰ ਲੱਗੀ ਹੋਈ ਹੈ ਆਪਾਂ ਦੇਖਿਆ ਸ਼ੁਰੂ ਤੋਂ ਵੀ ਇਹ ਗੱਲਾਂ ਉੱਠੀਆਂ ਫਿਰ ਜਲੰਧਰ ਮੂਸੇ ਵਾਲੇ ਦਾ ਬਾਪੂ ਗਿਆ ਪ੍ਰਚਾਰ ਕਰਨ ਉਦੋਂ ਬਾਅਦ ਸਰਕਾਰ ਨੇ ਉਹਦੇ ਖਿਲਾਫ਼ ਇੱਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਉਹਦੇ ਜਦੋਂ ਜਲੰਧਰ ਜਿੱਤੇ ਆ ਉਹ ਕਿ ਹੁਣ ਮੂਸੇ ਵਾਲਾ ਜਿਤਾ ਲਿਆ ਆ ਮੂਸੇ ਵਾਲੇ ਪਿਓ ਨੇ ਕਿਹੜਾ ਕਿਹਾ ਸੀਗਾ ਫਲਾਨੇ ਨੂੰ ਵੋਟ ਪਾਓ ਫਲਾਨੇ ਨੂੰ ਵੋਟ ਪਾਇਓ ਪਰ ਉਹਦੇ ਖਿਲਾਫ਼ ਇੱਕ ਬਹੁਤ ਸਾਜ਼ਿਸ਼ ਦੇ ਤਹਿਤ ਕਿਉਂਕਿ ਮੂਸੇ ਵਾਲਾ ਦਾ ਕਤਲ ਸਰਕਾਰ ਦੇ ਗੱਲ ਦੀ ਹੱਡੀ ਆ ਹੱਡੀ ਕਿਉਂ ਹੈ ਹੁਣ ਲੋਕ ਕਹਿੰਦੇ ਇਨਸਾਫ਼ ਮਿਲ ਗਿਆ ਕਿੱਥੇ ਮਿਲ ਗਿਆ ਜੀ ਇਨਸਾਫ਼ ਜਿਹੜੇ ਸਾਜ਼ਿਸ਼ ਕਰਤਾ ਲੋਕ ਨੇ ਜਿਹੜੇ ਪਿੱਛੇ ਦੇ ਲੋਕ ਨੇ ਕਿ 47 ਕਿੱਥੋਂ ਆਉਂਦੀ ਹੈ ਉਹ ਲੋਕ ਹਾਲੇ ਵੀ ਜੇਲ੍ਹਾਂ ਦੇ ਵਿੱਚੋਂ ਬੈਠੇ ਇੰਟਰਵਿਊ ਕਰਦੇ ਕਿਹਦੀ ਸ਼ਹਿਰ 'ਤੇ ਕਰਦੇ ਇਹਦੇ ਪਿੱਛੇ ਬੰਦੇ ਕੌਣ ਹੈ ਉਹ ਹਾਲੇ ਸਾਫ਼ ਨਹੀਂ ਹੋਇਆ ਬਲਤੇਜ ਪੰਨੂ ਜਿਹੜੇ ਇਨਸਾਨ ਨੇ ਸਿਕਿਉਰਿਟੀ ਲੀਕ ਕੀਤੀ ਖਬਰਾਂ ਨਸ਼ਰ ਕੀਤੀਆਂ ਸਿਕਿਉਰਿਟੀ ਦੀਆਂ ਇਹ ਗੱਲ ਉਹਨੂੰ ਮਾਰਨ ਵਾਲੇ ਵੀ ਮੰਨਦੇ ਆ ਕਿ ਜਦੋਂ ਮੂਸੇ ਵਾਲੀ ਸਿਕਿਉਰਿਟੀ ਦੀ ਗੱਲ ਸਾਡੇ ਕੋਲ ਸਿਕਿਉਰਿਟੀ ਘੱਟ ਗਈ ਅਸੀਂ ਨਾਲ ਹੀ ਨਾਲ ਅਟੈਕ ਲਾ ਲਿਆ ਸੀ ਉਸ ਦਿਨ ਜੇ ਨਾ ਮੂਸੇ ਵਾਲਾ ਬਾਹਰ ਨਿਕਲਦਾ ਤਾਂ ਘਰੇ ਵੜ ਕੇ ਮਾਰ ਦਿੰਦੇ ਉਹਨੂੰ ਪਤਾ ਲੱਗੇ ਬੰਦੇ ਦੋ ਰਹਿ ਗਏ ਇਹ ਨਸ਼ਰ ਕਰਨ ਵਾਲਾ ਕੌਣ ਸੀ ਬਲਤੇਜ ਪੰਨੂ ਅੱਜ ਕੱਲ੍ਹ ਬਲਤੇਜ ਪੰਨੂ ਕੌਣ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਮੀਡੀਆ ਸਲਾਹਕਾਰ ਸਾਰਾ ਜ਼ੋਰ ਸਰਕਾਰ ਦਾ ਇਸ ਗੱਲ ਦੇ ਉੱਤੇ ਹੈ ਵੀ ਕਿਸੇ ਵੀ ਤਰੀਕੇ ਨਾਲ ਮੂਸੇ ਵਾਲ ਨੂੰ ਗੈਂਗਵਾਰ 'ਚ ਪਾ ਦਿਓ ਆਪਦੇ ਗਲੋਂ ਗਲਾਵਾਂ ਲਾਹੋ ਅਤੇ ਉਹਦੇ ਲਈ ਵਰਤ ਲਈ ਹੈ ਉਹ ਇੱਕ ਸਰਕਾਰ ਦਾ ਪਿੱਠੂ ਬਣਿਆ ਹੋਇਆ ਉਹ ਸਰਕਾਰ ਦਾ ਪਿੱਠੂ ਬਣਿਆ ਹੋਇਆ ਜਿਹੜਾ ਲਗਾਤਾਰ
ਤੁਸੀਂ ਦੇਖਿਆ ਹੀ ਹੋਣਾ ਕਿ ਉਹ ਬੈਠਾ ਅੱਜ ਕੱਲ੍ਹ ਉਹਦੀਆਂ ਫੋਟੋਆਂ ਵੀ ਆ ਗਈਆਂ ਨਿਕਲ ਕੇ ਕਿ ਉਹ ਬੈਠਾ ਸਰਕਾਰ ਦੀ ਕੌਲੀ ਚੱਟ ਰਿਹਾ ਕਮੇਜ਼ ਦੇ ਉੱਤੇ। ਉਹ ਸਾਰਾ ਜ਼ੋਰ ਤੋਰ ਇਸ ਗੱਲ ਦੇ ਉੱਤੇ ਲੱਗਿਆ ਸਰਕਾਰਾਂ ਦਾ ਕਿ ਕਿਸੇ ਵੀ ਤਰੀਕੇ ਦੇ ਨਾਲ, ਮੈਂ ਫਿਰ ਤੁਹਾਨੂੰ ਦੱਸ ਦਿੰਦਾ, ਜਿਹੜੇ ਬੰਦੇ ਵੀ ਪੰਜਾਬ ਦੇ ਹੱਕ ਦੀ ਗੱਲ ਕਰਨਗੇ, ਜਿਹੜੇ ਬੰਦੇ ਪੰਜਾਬ ਪੱਖੀ ਗੱਲ ਕਰਨਗੇ, ਇਹਨਾਂ ਸਰਕਾਰਾਂ ਦਾ ਇਸੇ ਗੱਲ 'ਤੇ ਜ਼ੋਰ ਹੁੰਦਾ ਕਿ ਉਹਨੂੰ ਕਿਸੇ ਵੀ ਤਰੀਕੇ ਦੇ ਨਾਲ ਲੋਕਾਂ ਦੇ ਵਿੱਚੋਂ ਖਤਮ ਕੀਤਾ ਜਾਵੇ, ਉਹਦਾ ਆਧਾਰ ਚਾਹੇ ਉਹਨੂੰ ਬਦਨਾਮ ਕੀਤਾ ਜਾਵੇ, ਚਾਹੇ ਉਹਨੂੰ ਜੇਲ੍ਹ ਸੁੱਟਿਆ ਜਾਵੇ। ਇਹ ਸਾਰੇ ਹੱਥਕੰਡੇ ਵਰਤਦੇ ਆ ਭਰਾਵੋ, ਇਹੋ ਜਿਹੇ ਬੰਦਿਆਂ ਨੂੰ ਚਕੰਨੇ ਰਹਿਣਾ ਜਿਹੜੇ ਸਰਕਾਰ ਦੇ ਪਿੱਠੂ ਬਣ ਕੇ ਮੁੜ ਕੇ ਕੌਲੀਆਂ ਛੱਡਦੇ ਆ, ਜਾ ਕੇ ਮੀਟਿੰਗਾਂ ਕਰਦੇ ਆ ਬਲਤੇਜ ਪੰਨੂ ਵਰਗਿਆਂ ਨਾਲ ਬੈਠੇ ਆ, ਅਤੇ ਮੁੜ ਕੇ ਉਹੀ ਬੰਦੇ ਆ ਕੇ ਮੂਸੇਵਾਲ ਦੇ ਖਿਲਾਫ਼ ਬੋਲਦੇ, ਉਹਦੇ ਪਿਓ ਦੇ ਖਿਲਾਫ਼ ਬੋਲਦੇ ਆ, ਅਤੇ ਉਹਨੂੰ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਇਹ ਜੈਂਗਵਾਰ 'ਚ ਮਾਰਿਆ ਗਿਆ। ਇਹ ਹੁਣ ਸਮਝ ਲਓ ਵੀ ਕਹਾਣੀ ਬਲਤੇਜ ਪੰਨੂ ਵਰਗੇ ਬੈਠੇ ਉੱਥੋਂ ਕਿਵੇਂ ਚਲਾ ਰਹੇ ਆ, ਅਤੇ ਕਿਹੜੇ ਬੰਦੇ ਜਿਹੜੇ ਅੱਜ ਕੱਲ੍ਹ ਆਪਣੇ ਆਪ ਨੂੰ ਬੜੇ ਨਸਲੀ ਕਹਾਉਂਦੇ ਆ, ਬੈਠੇ ਉੱਥੇ ਕੌਲੀ 'ਚ ਜੀਭ ਮਾਰੀ ਜਾਂਦੇ ਆ ਸਰਕਾਰ ਦੀ 'ਚ, ਇਹ ਸਰਕਾਰ ਦੇ ਪਿੱਠੂ ਆ। ਦੂਜੀ ਗੱਲ ਦੱਸ ਦਿੰਦਾ, ਜਿੱਦੇ ਭਾਨਾ ਫੜਿਆ ਭਾਨੇ ਦਾ ਰਿਮਾਂਡ ਸੀਗਾ, ਆਹੀ ਬਲਤੇਜ ਸਿੰਘ ਪੰਨੂ ਦਾ ਮੁੰਡਾ ਡੀ ਐੱਸ ਪੀ ਨੂੰ ਫੋਨ ਕਰਕੇ ਕਹਿ ਰਿਹਾ ਸੀਗਾ ਡੰਡਾ ਚੰਗੀ ਤਰ੍ਹਾਂ ਚਾੜੋ ਇਹਦੇ, ਇਹ ਸਰਕਾਰ ਦੇ ਖਿਲਾਫ਼ ਉਹ ਭਾਉਣ ਦਾ। ਭਾਨੇ ਨਾਲ ਮਸਲਾ ਕੋਈ ਇਹ ਨਹੀਂ, ਐਡਾ ਮਸਲਾ ਨਹੀਂ ਭਾਨੇ ਨਾਲ, ਕਿਉਂਕਿ ਅੱਜ ਤੁਹਾਨੂੰ ਪਤਾ ਕਿ ਵਿਰੋਧੀ ਜਿਹੜੀ ਵਿਰੋਧੀ ਧਿਰ ਹੈ ਬਿਲਕੁਲ ਖਤਮ ਹੋ ਚੁੱਕੀ ਹੈ। ਬਾਦਲ ਤਾਂ ਵੈਸੇ ਹੀ ਖਤਮ ਹੋ ਗਏ, ਕਾਂਗਰਸ ਵਾਲੇ ਰਾਜੇ ਬੜਿੰਗਾਂ ਅਰਗੇ ਅੰਦਰ ਖਾਤੇ ਸਮਝੌਤਾ ਕਰ ਗਏ ਵੰਤ ਨਾਲ, ਬੋਲਣ ਵਾਲੇ ਕਿਹੜੇ ਦੇ ਇਕੱਲੇ ਖਹਿਰਾ ਰਹਿ ਗਿਆ, ਉਹ 'ਤੇ ਵੀ ਪਰਚਾ, ਜਾਂ ਬੋਲਣ ਵਾਲੇ ਕੋਈ ਹੋਰ ਰਹਿ ਗਏ ਭਰਾਵੋ ਦੋ ਚਾਰ ਬੰਦੇ, ਉਹਨਾਂ ਨੂੰ ਇਸ ਤਰੀਕੇ ਨਾਲ ਦੱਬ ਰਹੇ ਆ। ਇਹ ਚਾਹੁੰਦੇ ਬਿਲਕੁਲ ਸਾਡੇ ਖਿਲਾਫ਼ ਕੋਈ ਵੀ ਸਾਡੀਆਂ ਜਿਹੜੀਆਂ ਨੀਤੀਆਂ ਨੇ ਉਹਦੇ ਖਿਲਾਫ਼ ਕੋਈ ਆਵਾਜ਼ ਉੱਠਣੀ ਚਾਹੀਦੀ, ਅਸੀਂ ਜੋ ਮਰਜ਼ੀ ਕਰੀਏ ਪੰਜਾਬ ਨਾਲ, ਪੰਜਾਬ ਦੇ ਪਾਣੀ ਵੇਚ ਗਏ, ਪੰਜਾਬ ਦੇ ਹੱਕ ਵੇਚ ਗਏ, ਪੰਜਾਬ ਦੇ ਰਾਜ ਸਭਾ ਮੈਂਬਰਾਂ ਦੀਆਂ ਟਿਕਟਾਂ ਚਾਹੇ ਪੈਸਿਆਂ 'ਚ ਵੇਚ ਗਏ, ਚਾਹੇ ਕੋਈ ਹੋਰ ਬੰਦੇ ਬਿਠਾ ਕੇ ਕੋਈ ਬੋਲੇ ਨਾ, ਚਾਹੇ ਪੰਜਾਬ ਦੇ ਖਜ਼ਾਨੇ ਦਾ ਪੈਸਾ ਅਸੀਂ ਬਾਹਰਲੇ ਸੂਬਿਆਂ ਦੀਆਂ ਅਖਬਾਰਾਂ ਚੈਨਲਾਂ 'ਤੇ ਐਡ 'ਤੇ ਉਡਾਈਏ, ਸਾਨੂੰ ਕੋਈ ਰੋਕੇ ਨਾ। ਇਸ ਕਰਕੇ ਆਵਾਜ਼ ਦੱਬਣ ਦੀ ਕੋਸ਼ਿਸ਼ ਹੋ ਰਹੀ ਆ। ਅਗਲੀ ਗੱਲ, ਆ ਮੈਂ ਚੈਨਲਾਂ ਵਾਲਿਆਂ ਨੂੰ ਕਹਿਣਾ ਚਾਹੁੰਦਾ, ਤੁਸੀਂ ਛੋਟੀ ਛੋਟੀ ਗੱਲ ਨੂੰ ਪਾਉਂਦੇ ਹੋ ਆਪਣੇ ਆਪਣੇ ਚੈਨਲਾਂ ਦੇ ਉੱਤੇ, ਹੁਣ ਤੁਸੀਂ ਦੇਖਿਆ ਕਰੋ ਕੋਈ ਵੀ ਇਹ ਕੋਈ ਵੀ ਜਿਹੜੀ ਸਰਕਾਰ ਦੀ ਗਲਤ ਨੀਤੀ ਆ ਪੰਜਾਬ ਪ੍ਰਤੀ ਕੋਈ ਚੈਨਲ ਦਿਖਾ ਰਿਹਾ, ਇੱਕ ਅੱਧੇ ਚੈਨਲ ਨੂੰ ਛੱਡ ਕੇ ਦੱਸ ਦਿਓ ਜੇ ਕੋਈ ਦਿਖਾ ਰਿਹਾ ਤਾਂ, ਕਿਉਂਕਿ ਸਾਰਿਆਂ ਦੇ ਇਹਨਾਂ ਨੇ ਗਲ 'ਚ ਪਟਾ ਪਾ ਲਿਆ, ਉਹਨਾਂ ਨੇ ਸਾਰਿਆਂ ਨੂੰ ਪਟਾ ਪਾ ਕੇ ਉਹਨਾਂ ਨੇ ਐਂ ਜੀਭਾਂ ਮਾਰਨ ਲਾ ਤਾ, ਥੱਲੇ ਰੇਂਗਣ ਲਾ ਤਾ ਕੀੜਿਆਂ ਨੂੰ। ਸੋ ਇਸ ਕਰਕੇ ਪੰਜਾਬ ਦੇ ਲੋਕੋ, ਹੁਣ ਤੁਹਾਨੂੰ ਸਮਝਣਾ ਪੈਣਾ ਵੀ ਤੁਹਾਡੇ ਖਿਲਾਫ਼, ਇਸ ਪੰਜਾਬ ਦੇ ਖਿਲਾਫ਼ ਇਕੱਲੀ ਇਹ ਸਰਕਾਰ ਨਹੀਂ, ਇੱਥੋਂ ਦਾ ਪੂਰਾ ਤੰਤਰ, ਆ ਮੀਡੀਆ ਮੈਂ ਕਹੂੰਗਾ ਜਿਹੜਾ ਮੀਡੀਆ ਅੱਜ ਇਹਨਾਂ, ਹੁਣ ਭਗਵੰਤ ਸਿੰਘ ਮਾਨ ਨੇ ਪਰਸੋਂ ਮੀਟਿੰਗ ਕੀਤੀ ਹੈ ਹਨੂੰਮਾਨ ਬੈਣੀਪਾਲ ਲੋਕ ਸਭਾ ਮੈਂਬਰ ਜਿਹੜੇ ਹੈਗੇ ਆ ਰਾਜਸਥਾਨ ਤੋਂ, ਉਹਦੇ ਨਾਲ ਪੰਜਾਬ ਦੇ ਪਾਣੀ 12,500 ਕਿਊਸਕ ਹੋਰ ਦੇਣ ਦੀ ਗੱਲ ਕੀਤੀ ਹੈ, ਕਿਉਂ ਨਹੀਂ ਕਿਸੇ ਚੈਨਲ ਨੇ ਖਬਰ ਚਲਾਈ ਜੀ, ਸਿਰਫ ਇੱਕ ਚੈਨਲ ਨੂੰ ਛੱਡ ਕੇ ਕਿਉਂ ਨਹੀਂ ਇਹਨਾਂ ਨੇ ਨੀਤੀਆਂ ਜਗ ਜਾਹਰ ਕਰ ਰਹੇ ਜੋ ਕਰ ਰਹੇ ਨੇ ਪੰਜਾਬ ਦੇ ਅੰਦਰ, ਤਾਂ ਤੁਹਾਡੇ 'ਤੇ ਗੁੱਸਾ ਕਿਉਂ ਨਾ ਆਵੇ ਯਾਰ, ਤੁਸੀਂ ਬੜੇ ਹਮਦਰਦੀ ਬਣੇ, ਕਈਆਂ ਨੇ ਚੈਨਲ ਵੀ ਆਪਣੇ ਕਿਸਾਨੀ ਅੰਦੋਲਨ 'ਚ ਖੜ੍ਹੇ ਕੀਤੇ, ਬਹੁਤ ਪੰਜਾਬ ਪੰਜਾਬ ਕਰਦੇ, ਪੰਜਾਬ ਪੱਖੀ ਹੋਣ ਦੀਆਂ ਗੱਲਾਂ ਕਰਦੇ ਸੀ, ਅੱਜ ਪੰਜਾਬ ਨਾਲ ਖੜ੍ਹਨ ਦਾ ਮੌਕਾ ਆਇਆ ਤੁਸੀਂ ਚੱਡਾਂ 'ਚ ਪੂਛ ਲੈ ਲਈ। ਸੋ ਇਸ ਕਰਕੇ ਗੱਲਾਂ ਬਾਤਾਂ ਜੋ ਅੱਜ ਦੇ ਪੰਜਾਬ ਦੇ ਭਖਦੇ ਮਸਲੇ ਨੇ ਭਰਾਵੋ, ਮੁੱਦੇ ਨੇ, ਉਹ ਤੁਹਾਨੂੰ ਪਤਾ ਚੈਨਲਾਂ 'ਚ ਬੋਲਣਾ ਤਾਂ ਆਪਣੀ ਖਬਰ 'ਚ ਲਾਉਣੀ ਕੋਈ ਨਹੀਂ, ਇਹ ਸੁਣ ਲਿਆ ਕਰੋ ਅਤੇ ਅਮਲ ਕਰ ਲਿਆ ਕਰੋ, ਮੇਰਾ ਵੀਰ ਟਿੱਪਣੀਆਂ ਵੀ ਪੰਜਾਬੀ 'ਚ ਕਰਿਆ ਕਰੋ, ਅਤੇ ਇਹ ਆਪਣੇ ਦਿਮਾਗ ਨੂੰ ਖੋਲ੍ਹ ਕੇ ਰੱਖੋ, ਸਾਡੇ ਨਾਲ ਹੋ ਕੀ ਰਿਹਾ ਇਹਦੇ ਉੱਤੇ ਨਿਗਾਹ ਬਹੁਤ ਤਿੱਖੀ ਰੱਖੋ, ਸਾਡੇ ਨਾਲ ਵਾਪਰ ਕੀ ਰਿਹਾ, ਸਾਡੀ ਹੋਂਦ ਨੂੰ, ਸਾਡੀ ਨਸਲ ਨੂੰ, ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਸਾਡੀ ਬਹੁਤ ਗੁੱਝੇ ਹਮਲੇ ਨਾਲ, ਸ਼ਾਸ ਦੇ ਨਾਲ ਸਾਡੀ ਨਸਲ ਖੁਸ਼ੀ ਕਰਨ ਦੇ ਸਾਰੇ ਜਿਹੜੇ ਤਰੀਕੇ ਅਪਣਾਏ ਜਾ ਰਹੇ ਆ, ਪਰ ਆਪਾਂ ਉਹੀ ਗੱਲ ਕਿ ਭਗਤੀ 'ਚ ਲੀਨ ਹੋ ਜਾਂਦੇ ਨੇ, ਭਗਤ ਬਣ ਜਾਂਦੇ ਹਾਂ, ਪਰ ਸਾਨੂੰ ਸਾਰੀਆਂ ਕੋਈ ਸਰਕਾਰ ਆ ਕੋਈ ਬੰਦਾ ਉਹਦੀਆਂ ਮਾੜੀਆਂ ਗੱਲਾਂ ਵੀ ਸਾਨੂੰ ਚੰਗੀਆਂ ਲੱਗੀ ਜਾਂਦੀਆਂ ਰਹਿੰਦੀਆਂ। ਪੰਜਾਬ ਪੱਖੀ ਹੋ ਕੇ ਸੋਚੋ,
ਪੰਜਾਬ ਨੂੰ ਸਮਰਪਿਤ ਹੋ ਕੇ ਸੋਚੋ, ਨਾ ਕਿ ਕਿਸੇ ਪਾਰਟੀ ਦਾ, ਨਾ ਕਿਸੇ ਧਿਰ ਦਾ, ਨਾ ਕਿਸੇ ਬੰਦੇ ਦਾ ਭਗਤ ਬਣ ਕੇ ਸੋਚੋ ਜੇ ਪੰਜਾਬ ਨੂੰ ਬਚਾਉਣਾ। ਸੋ ਗੌਰ ਕਰਿਓ, ਅਮਲ ਵੀ ਕਰਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।